नहीं करना ਤੇ ਇਹ ਜ਼ਿਆਦਤੀ ਹੈ ਇਹ ਜ਼ਿਆਦਤੀ ਵੈਪੋਰੇਟਰ ਨਾਲ ਜ਼ਿਆਦਤੀ ਵੈਪੋਰੇਟਰ ਨਾਲ ਵੀ ਜ਼ਿਆਦਤੀ ਹੈ ਸਾਡੇ ਨਾਲ ਵੀ ਜ਼ਿਆਦਤੀ ਹੈ ਆ ਚੈੱਕ ਕਰੋ ਜੀ ਵੈਪੋਰੇਟਰ ਕਹਿੰਦੇ ਕਿ ਯਾਸਿਨ ਵੈਪੋਰੇਟਰ ਹਰ ਗੱਡੀ ਦਾ ਚੇਂਜ ਕਰਦਾ ਲੀਕ ਹੁੰਦਾ ਤੇ ਅਸੀਂ ਚੇਂਜ ਕਰੀਦਾ ਇਹ ਗਲਿਆ ਪਿਆ ਬਿਲਕੁਲ ਗਲਣ ਦੀ ਵਜ੍ਹਾ ਤੋਂ ਲੀਕ ਹੋਇਆ ਇਹ ਸਾਹਮਣੇ ਤੁਸੀਂ ਆਇਲ ਵਾਲੀ ਜਗ੍ਹਾ ਦੇਖ ਰਹੇ ਇਸ ਜਗ੍ਹਾ ਤੋਂ ਲੀਕ ਆ ਠੀਕ ਆ ਇਹ ਕੁੰਨੀ ਨੇ ਤੁਹਾਨੂੰ ਤੋਂ ਪਹਿਲੇ ਦਿਖਾਤਾ ਜੀ ਭਾਈ ਜਾਨ ਵੈਪੋਰੇਟਰ ਹੀ ਅਸੀਂ ਚੇਂਜ ਜੀ ਜੀ ਬਿਲकुल ਵੈਪੋਰੇਟਰ ਲੀਕ ਹੈ ਉਹ ਬਿਲकुल ਠੀਕ ਕਹਿ ਰਹੇ ਨੇ ਇਧਰੋਂ ਵੈਪੋਰੇਟਰ ਲੀਕ ਹੈ ਤੇ ਕਾਫੀ ਬੁਰੀ ਹਾਲਤ ਹੈ ਵੈਪੋਰੇਟਰ ਦੀ ਤੇ ਉਹ ਚੇਂਜ ਕਰਨਾ ਬੰਦ ਆ ਤੇ ਹੁਣ ਮੈਂ ਕਹਾਂ ਜੇ ਚੇਂਜ ਨਹੀਂ ਕਰਨਾ ਤੇ ਇਹ ਜ਼ਿਆਦਤੀ ਹੈ ਇਹ ਜ਼ਿਆਦਤੀ ਵੈਪੋਰੇਟਰ ਨਾਲ ਜ਼ਿਆਦਤੀ ਵੈਪੋਰੇਟਰ ਨਾਲ ਵੀ ਜ਼ਿਆਦਤੀ ਹੈ ਸਾਡੇ ਨਾਲ ਵੀ ਜ਼ਿਆਦਤੀ ਇਹਨੂੰ ਟਾਂਕਾ ਲੱਗ ਸਕਦਾ ਲੇਕਿਨ ਟਾਂਕਾ ਦੁਬਾਰਾ ਅਗਲੀ ਜਗ੍ਹਾ ਤੋਂ ਲੀਕ ਹੋ ਜਾਣਾ ਇਸ ਵਜ੍ਹਾ ਤੋਂ ਅਸੀਂ ਰਿਪਲੇਸ ਹੀ ਕਰਾਂਗੇ